ਅਸਲਾਮ ਅਲੈਕੁਮ ਜੀ, ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਔਰ ਮੈਂ ਤੁਹਾਨੂੰ ਅੱਜ ਲੈ ਕੇ ਪਹੁੰਚਿਆ ਵਾਂ ਨੀਲਾ। ਨੀਲਾ ਦੁਲਾ ਇੰਟਰਚੇਂਜ ਯਾਨੀ ਕਿ ਚਕਵਾਲ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ, ਔਰ ਚਕਵਾਲੀਅਨਸ ਜਿਹੜੇ ਨੇ ਉਹਨਾਂ ਦੀਆਂ ਬੜੀਆਂ ਪਿਆਰੀਆਂ ਯਾਦਾਂ ਜਿਹੜੀਆਂ ਨੇ ਉਹ ਇਸ ਰਿਵਰ ਦੇ ਨਾਲ ਜੁੜੀਆਂ ਹੋਈਆਂ, ਜਿਹਨੂੰ ਕਿ ਸਵਾਂ ਕਿਹਾ ਜਾਂਦਾ। ਸਵਾਂ ਰਿਵਰ ਜਿਹੜਾ ਵੈਸੇ ਤਾਂ ਕਸ਼ਮੀਰ ਸਾਈਡ ਤੋਂ ਆਉਂਦਾ, ਲੇਕਿਨ ਇਹਦੀ ਜਿਹੜੀ ਸਿਵਲਾਈਜੇਸ਼ਨ ਨੇ ਉਹਦਾ ਬੜਾ ਜ਼ਿਕਰ ਹੁੰਦਾ। ਪ੍ਰੋਫੈਸਰ ਹਸਨ ਅਹਿਮਦ ਹਸਨ ਦਾਨੀ ਸਾਹਿਬ ਜਿਹੜੇ ਨੇ ਉਹ ਜ਼ਿਕਰ ਕਰਦੇ ਨੇ ਸਵਾਂ ਵੈਲੀ ਸਿਵਲਾਈਜੇਸ਼ਨ ਦੇ ਮੁਤਲਕ। ਔਰ ਕਾਇਦ ਆਜ਼ਮ ਯੂਨੀਵਰਸਿਟੀ ਦਾ ਅਗਰ ਤੁਸੀਂ ਜਰਨਲ ਚੁੱਕ ਕੇ ਦੇਖਦੇ ਤਾਂ ਉਹਦੇ ਵਿੱਚ ਇਹਦੀ ਤਵਾਰੀਖ ਮਿਲਦੀ ਹੈ, ਔਰ ਇੰਡਸ ਵੈਲੀ ਸਿਵਲਾਈਜੇਸ਼ਨਸ ਤੋਂ ਪੁਰਾਣਾ ਹੈ। ਅੱਗੇ ਤੁਸੀਂ ਅੰਦਾਜ਼ਾ ਕਰ ਲਵੋ ਕਿ ਪਾਕਿਸਤਾਨ ਕੋਲ ਇੱਕ ਤਾਂ ਇੰਡਸ ਵੈਲੀ ਸਿਵਲਾਈਜੇਸ਼ਨ ਔਰ ਦੂਸਰੀ ਫਿਰ ਸਵਾਂ ਵੈਲੀ ਸਿਵਲਾਈਜੇਸ਼ਨ। ਸਵਾਂ ਵੈਲੀ ਸਿਵਲਾਈਜੇਸ਼ਨ ਦੇ ਵਿੱਚ ਅਗਰ ਤੁਸੀਂ ਜ਼ਿਕਰ ਕਰਦੇ ਆਈਏ ਤਾਂ 16ਵੇਂ ਚੈਪਟਰ ਦੇ ਉੱਤੇ ਅਗਰ ਪਹੁੰਚਦੇ ਹਾਂ ਅਸੀਂ ਹਿਸਟਰੀ ਦੇ, ਅਤੇ ਖਾਲਸਾ ਰਾਜ ਔਰ ਖਾਲਸਾ ਪੰਥ ਦੀ ਗੱਲ ਆਉਂਦੀ ਹੈ, ਉਹਨਾਂ ਦੇ ਵਿੱਚੋਂ ਹੀ ਖੋਖਰਿਆਂ ਦੀ ਗੱਲ ਕਰੀਏ ਜਿਹੜੇ ਕਿ ਖੱਤਰੀ ਫੈਮਿਲੀ ਸਨ। ਖੋਖਰੈਂਸ ਜਿਹੜੇ ਨੇ ਉਹਨਾਂ ਦੀ ਕਲੇਮਸ ਜਿਹੜੀਆਂ ਇੱਥੇ ਸਨ, ਆਨੰਦ ਸਨ, ਸਵਾਨੀ ਸਨ, ਸੂਰੀ ਸਨ ਔਰ ਸੇਠੀ ਸਨ, ਇਹ ਸਾਰੇ ਜਿਹੜੇ ਸਨ ਖੱਤਰੀ ਸਨ। ਚੰਡੋਕ ਚੱਡੇ ਜਿੰਨੇ ਵੀ ਨੇ, ਇਹ ਸਾਰੇ ਜਿੰਨੇ ਤੁਸੀਂ ਕੁੱਲ ਮਿਲਾ ਕੇ ਕਹਿ ਸਕਦੇ ਹੋ ਤੁਸੀਂ ਇਹਨਾਂ ਨੂੰ ਕਿ ਵੀ ਇਹ ਉਹ ਲੋਕਾਂ ਦੀ ਧਰਤੀ ਹੈ, ਉਹ ਲੋਕਾਂ ਦੀ ਜ਼ਮੀਨ ਹੈ ਜਿਹੜੇ ਇੱਥੇ ਦੇ ਸਾਹੂਕਾਰ ਸਨ। ਔਰ ਇਹ ਤੁਸੀਂ ਗੱਲ ਮੈਂ ਕਹਿ ਰਿਹਾ ਸੀ ਤੁਹਾਨੂੰ ਕਿ 16 ਪਾਰਟ ਆਫ ਚੈਪਟਰ ਜਿਹੜੀ ਹੈ ਉਹਦੀ ਗੱਲ ਕਰ ਰਿਹਾ ਸਾਂ, ਅਤੇ ਮੈਨੂੰ ਮੇਰੇ ਦੋਸਤ ਜਿਹੜੇ ਨੇ ਨੀਲ ਚੰਦੋਕ ਔਰ ਸਨ ਆਫ ਸ਼ਾਮ ਐਸ ਚੰਦੋਕ ਜਿਹੜੇ ਕਿ ਹਾਲ ਮੁਕਾਮ ਸ਼ਿਕਾਗੋ ਦੇ ਵਿੱਚ ਨੇ, ਔਰ ਉਹਨਾਂ ਦੇ ਫਾਦਰ ਜਿਹੜੇ ਨੇ ਉਹ ਉੱਥੇ ਡੈਂਟਿਸਟ ਨੇ, ਇਹ ਸੈਕਿੰਡ ਡੈਂਟਿਸਟ ਨੇ ਜਿਨ੍ਹਾਂ ਦੇ USA ਤੋਂ ਮੈਂ ਜਿਨ੍ਹਾਂ ਲਈ ਉਹਨਾਂ ਦੀ ਫੈਮਿਲੀ ਹਿਸਟਰੀ ਨੂੰ ਖੋਜ ਕਰ ਰਿਹਾ ਵਾਂ। ਔਰ ਵਾਟ ਅ ਬਿਊਟੀਫੁਲ ਸਾਈਟ ਐਂਡ ਸਾਊਂਡਸ ਆਫ ਅਸ ਸਵਾਂ ਰਿਵਰ। ਇਹ ਜਿਸ ਜਗ੍ਹਾ 'ਤੇ ਮੈਂ ਖਲੋਤਾ ਹੋਇਆ ਵਾਂ, ਜਾ ਬਜਾ ਇੱਥੇ ਰੈੱਡ ਕਲਰ ਦੀਆਂ ਬੀਕਰੀਆਂ ਠਿਕਰੀਆਂ ਤੁਹਾਨੂੰ ਪਈਆਂ ਹੋਈਆਂ ਨਜ਼ਰ ਆ ਰਹੀਆਂ ਨੇ, ਐਸੀ ਇੱਥੇ ਦਾ ਸ਼ਮਸ਼ਾਨ ਘਾਟ ਸਭ ਤੋਂ ਉੱਚੀ ਜਗ੍ਹਾ ਸੀ ਔਰ ਨਾਲ ਹੀ ਰਿਵਰ ਸੀ। ਇਹ ਜਗ੍ਹਾ ਜਗ੍ਹਾ ਫੈਲੇ ਹੋਏ ਜਿਹੜੇ ਨੇ ਇਹ ਪੱਥਰ ਜਿਹੜੇ ਦੱਸ ਰਹੇ ਨੇ ਕਿ ਇੱਥੇ ਸੌਆਂ ਦੇ ਹਿਸਾਬ ਨਾਲ ਲੋਕਾਂ ਦੇ ਜਿਹੜੇ ਸਨ ਅੰਤਮ ਕੀਤੇ ਗਏ, ਸੰਸਾਰ ਕੀਤਾ ਗਿਆ ਇੱਥੇ। ਇਹ ਤੁਸੀਂ ਦੇਖ ਸਕਦੇ ਹੋ ਇੰਨੀ ਤਾਦਾਦ ਦੇ ਵਿੱਚ ਮੈਂ ਕਿਤੇ ਵੀ ਗਿਆ ਵਾਂ, ਮੈਨੂੰ ਨਹੀਂ ਮਿਲੀਆਂ ਠਿਕਰੀਆਂ ਜਿੰਨੀਆਂ ਕਿ ਇੱਥੇ ਪਈਆਂ ਹੋਈਆਂ ਨੇ। ਇਹ ਤਮਾਮ ਏਰੀਆ ਇਹ ਪੁਲਿਸ ਵਾਸਤੇ ਤੁਸੀਂ ਰੈਜੀਡੈਂਸ ਬਣਾਈਆਂ ਗਈਆਂ ਸਨ, ਲੇਕਿਨ ਆਬਾਦ ਨਹੀਂ ਹੋ ਪਾਈਆਂ। ਪੁਲਿਸ ਸਟੇਸ਼ਨ ਦੀ ਬੈਕ ਸਾਈਡ ਜਗ੍ਹਾ ਜਿਹੜੀ ਹੈ ਸ਼ਮਸ਼ਾਨ ਇਸ ਜਗ੍ਹਾ ਦੇ ਉੱਤੇ ਸੀ, ਔਰ ਇਹ ਸਵਾਂ ਰਿਵਰ ਜਿਹੜਾ ਨੀਲਾ ਤੋਂ ਵੈਸਟ ਵਾਲੀ ਸਾਈਡ ਦੇ ਉੱਤੇ ਪੈਂਦਾ। ਕੱਲ੍ਹ ਰਾਤ ਬਹੁਤ ਜ਼ਿਆਦਾ ਸੜੀ ਜਿਹੜੀ ਬਾਰਿਸ਼ ਹੋਈ ਚਕਵਾਲ ਵਿੱਚ, ਉਹਦੀ ਵਜ੍ਹਾ ਨਾਲ ਇਹ ਪਾਣੀ ਜਿਹੜਾ ਸਟਿਲ ਬਹੁਤ ਜ਼ਿਆਦਾ ਚੱਲ ਰਿਹਾ। ਉਹ ਕੁਛ ਲੋਕ ਮਾਹੀਗੀਰੀ ਕਰ ਰਹੇ ਨੇ, ਮੱਛੀਆਂ ਫੜ ਰਹੇ ਨੇ, ਜਾਲ ਲਾਇਆ ਹੋਇਆ ਹੈ। ਆਓ ਤੁਹਾਨੂੰ ਸਾਈਟ ਐਂਡ ਸਾਊਂਡਸ ਇੱਥੋਂ ਦਿਖਾਉਂਦੇ ਹਾਂ ਥੋੜ੍ਹਾ ਜਿੰਨਾ ਨੀਲਾ ਜਿਹੜਾ ਟਾਊਨ ਹੈ ਉਹਦੇ ਨਾਲ ਨਾਲ ਜਿਹੜੇ ਉਹਦੇ ਖੂਹ ਸਨ ਜਾਂ ਉੱਥੇ ਐਗਰੀਕਲਚਰ ਲੈਂਡ ਹੈ ਜਿਹੜੀ ਚੰਦੋਕ ਸਵਾਨੀਆਂ ਦੀ ਔਰ ਅਨੰਸ ਦੀ, ਕਿਉਂਕਿ ਚੰਦੋਕ ਇੱਥੇ ਦੇ ਵੱਡੇ ਲੈਂਡ ਓਨਰ ਸਨ, ਸਾਹੂਕਾਰ ਸਨ। ਇਹ ਤੁਸੀਂ ਦੇਖੋ ਇਹ ਵੈਲ, ਨਾਲ ਹੀ ਉਹਨੂੰ ਟਿਊਬਵੈਲ ਦੇ ਤੌਰ 'ਤੇ ਯੂਜ਼ ਕੀਤਾ ਗਿਆ, ਔਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹ ਗ੍ਰੀਨ ਫੀਲਡਸ ਜਿਹੜੇ ਨੇ ਇਹ ਸਾਰੇ ਨੀਲੇ ਦੀ ਆਈਡੈਂਟੀਫਿਕੇਸ਼ਨ ਹੈ। ਔਰ ਇਹ ਬੰਕ ਆਫ ਸਵਾਂ ਰਿਵਰ, ਕਿੰਨਾ ਖੂਬਸੂਰਤ ਹੈ ਨਜ਼ਾਰਾ ਸਾਰਾ। ਨੀਲ ਜੀ ਔਰ ਸ਼ਾਮ ਜੀ ਦੇਖੋ, ਪੁਰਖਾਂ ਦੀ ਜ਼ਮੀਨ, ਮਕਈ ਬਾਜਰੇ ਦਾ ਸੀਜ਼ਨ ਹੈ। ਕਿਸ ਕਦਰ ਸਕੂਨ ਹੈ ਇੱਥੇ, ਖਾਮੋਸ਼ੀ ਹੈ। ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ।